किस्म का मेरा पहला स्टेज से। उस मैंगो ट्री के थले मैं बड़िया फाइटा जीतिया, बड़िया वार जीतिया मैं, इमेजनरी बहुत डाउन टू अर्थ। तुम उन्होंने बैठोगे तुम लग एक मिनट ना लगेगा नहीं वो एडे बड़े आदमी, वो किडे बड़े आदमी ने, किडे बड़े सुपरस्टार ने। एज एन एक्टर ये बड़ा इंपॉर्टेंट है कि तुम लोगों ना गल करो, उन्होंने बारे जानो, उन्होंने किस चीज़ ने उन्होंने इंस्पायर किया बनने लिए। वो कश्मीरी बोलता, वो मैं थोड़ा सुना देना। वो कहता कि वाइन तो वाइन पोस क्यामत के दुआ कुछ बुद्ध खुदाएस वारिया बेगुना मु चांसी। तो ये डायलॉग मैं जॉली लिटिल बिटू में बोलता हूँ, ये डायलॉग मुझे बहुत पसंद है। सशिया दोस्तों, मैं तुहाडा दोस्त हरदीप दुआ, सो पीबीएन दे एंटरटेनमेंट दे कैन शो विदेश ते विदेश दे साडे सारे दर्शकां दा स्वागत है। दोस्तों तुहानू मिलवाउण लैके जा रहे हैं साडे सारे धर्मन प्यारे यानी कि सुनील पलवल पाजी नाल। सशिया भाजी, सशिया पाजी, भाजी सब तो पहला किद्दां लग रहा है जी लुधियाणा आके? लुधियाणा आके अच्छा लग रहा है, बहुत बढ़िया लग रहा है, क्योंकि तुहानू घूम घूमन दा भी बहुत शौक है। तुसीं वर्ल्ड ते भी ज्यादा घूमदे रहिंदे हो, ट्रैवलिंग गोवा मुंबई सारा कुछ ज्यादा पसंद ज्यादा है। मैनूं लगदा तुसीं पूरी रिसर्च कीती हैगी मेरे बारे। बिल्कुल बिल्कुल जी जी, ऑफ कोर्स अच्छा लगदा है, बहुत अच्छा लगदा है। सो अपन गल करिए, तुहानू जे एक तो तुसीं ट्रैवलिंग तब करते ही करते है तो उनके नाल ही नाल जो तुसीं फिल्म इंडस्ट्रीज किस तरह आए, मौका किस तरह मिले तुहानू इंडस्ट्री? मौका इस तरह मिले कि मैं जम्मू तो हाँ जी तो जम्मू पढ़ता सी, मैं उत्थे थिएटर करता सी, उसके बाद मैं दिल्ली गया, दिल्ली थिएटर किया, उसके बाद मेरी सिलेक्शन हो गई फिल्म इंस्टीट्यूट से। फिल्म इंस्टीट्यूट है FTII पुणे, मैं उत्थे चला गया और उत्थे जाके मैं ट्रेनिंग की, उसके बाद मुंबई आया, मुंबई जाके मैं टीवी शो किए, मेरा पहला शो सी 24 अनिल कपूर सर ना, उन्हें महाकुंभ किया मैं, उसके बाद मैं दो तीन फिल्मा कीतियाँ, इंडिपेंडेंट फिल्मा कीतियाँ, तो बस इस तरह। फिर उसका लास्ट फिल्म मेरी ये थी जॉली LLB 2, उस में फहीम भट्ट का रोल किया मैं, और ज़्यादा मैं नाटक करना, मैं ज़्यादा थिएटर ज़्यादा करना पसंद करना है। जी पापा जी, गल करिए जिस तरह से कि जम्मू तो है, अज भी अपनी जो कॉलेज है भूलते नहीं, अज भी अपने कॉलेज जाके आते हैं, जो आप गल करिए गवर्नमेंट का? ऑफकोर्स ऑफकोर्स, अपने वो कहते हैं ना, साढ़े जो कहावत है कि आप अपनी मिट्टी नहीं भूलना चाहिए, कितने भी चले जाओ, कितने भी पुज जाओ, अपने माँ प्यो न, अपनी मिट्टी न, अपने अपने शहर न, अपने लोगों को कदे नहीं भूलना चाहिए, क्योंकि उन्होंने लोगों की वजह नी कि पुजे हो गए। तो ऑफकोर्स जल्द भी मैं जदों भी मैं जन्ना, मैं जम्मू जन्ना, मैं अपने दोस्तों नाल सारी जगह जन्ना जिथे मैं असी मस्ती करते, जिथे असी फुटबॉल खेलते, जिथे असी क्रिकेट खेलते, और कॉलेज स्कूल सारी जगह जन्ने। बिल्कुल, जब गल करिए सोशल मीडिया तो समटाइम्स सोशल मीडिया का भी इदा के लाइनस लग देते हैं कि अपना अवारा हो गया, बाइक राइडर्स हो गया, नाल ही नाल फार्मर हो गया, सो की कारण है? देखो ये सारी मेरी हॉबीज हॉबीज हैं, जैसे बाइक राइडर, मैनू बाइक चलाना बहुत ही पसंद है, तो मैं बाइक राइडर हाँ। वैसे मैं कटरा तो हाँ, वैष्णो देवी तो हाँ, साढ़े खेत है, तो मैं जदों भी जन्ना, मैं अपने कटरा जन्ना जदों भी मैं, तो अपने खेतों जाके जो भी फसल हैगी या कुछ भी लगाया था, मैनू बड़ा अच्छा लगता अपनी। इन मेरे दादा जी जो सी वो पूरे टाइम उन्होंने मिलना तो पूरे टाइम खेतों च लगे रहते, याद भी आ रहा है कि उस करके तुसी जिहड़ा हैगा वा पेड़ों के नाम भी पाए हुए। हाँ, पेड़ों के नाम भी पाए है, जिदा मैंगो ट्री है उसमें मैं कहना गो मैन, वो मेरा एक एक किस्म का मेरा पहला स्टेज से। उस मैंगो ट्री के थले मैं बड़िया फाइटा जीतिया, बड़िया वार जीतिया मैं, इमेजनरी, तो ही मैं नाम पाया गो मैन। मैं गल् भी करता सी, मैं डायलॉग भी बोलता सी, तो अज मैं जो भी प्रैक्टिस अब मैं जिथे ही पुजा, मैंने लगता है कि उस पेड़ का बड़ा हथ हैगा गो मैन का। सो भाजी आप गल करिए कि जो क्योंकि हर बच्चे के नाल उनकी फैमिली का बहुत वड्डा योगदान होंगे, सो आप जो उन्होंने गल ना करिए इंटरव्यू अधूरा रहा है, तो मॉम डैड वास्ते की कहना चाहोगे? मैं समझ नहीं, मतलब उन्होंने मैं सपोर्ट करते ही कहते पे हो? हाँ जी, सपोर्ट तो पेरेंट्स हमेशा अक्सर करते ही ने, सो तुम उन्होंने वास्ते की कहना चाहोगे पेरेंट्स वास्ते? उन्होंने मैं यही कहना चाहना चाहवागा कि मैं थोड़े नाल बड़ा प्यार करदा, मैं जो भी हाँ थोड़ी वजह नाल हाँ, थोड़ी मेहनत की वजह नाल हाँ, थोड़ी तपस्या की वजह नाल हाँ, तो बस अपना आशीर्वाद बनाई रखो, फिर देख दो। बिल्कुल, जब गल करिए थोड़े फेवरेट पसंदीदा रोल कि देने करैक्टर, तुम कि रोल करना पसंद करते हैं? डिपेंड करता है, यू नो हर तरह के एक एक्टर जोड़ा है वो हर तरह के रोल करना चाहता है, वो कॉमेडी करना चाहता है, वो इंटेंस करना चाहता है, वो रोमांटिक रोल करना चाहता है, तो डिपेंड करता है कि स्टोरी किदा दी है, कहानी किस तरह की है, उस तो पर डिपेंड करता है। हाँ, और गल करिए तुहाडी इंडस्ट्री सब तो फेवरेट किसी किनू फॉलो करते हो? इंडिया अजकल तो मैं रणबीर कपूर, मैं लगता है कि बहुत अच्छा काम करता है, जो भी काम करता है बहुत ट्रुथफुल होता है, पूरा अपना जान लगा देता है, तो रणबीर कपूर है, इरफान खान है, आमिर खान है,
ਤੇ ਇਸ ਤਰ੍ਹਾਂ ਦੇ ਲੋਕ ਕਾਫੀ ਇਨਸਪਾਇਰ ਕਰਦੇ ਆ ਬਿਲਕੁਲ ਬਿਲਕੁਲ ਅੱਜ ਦੇ ਸਾਡੇ ਤੁਹਾਡੀ ਨਹੀਂ ਸਾਡੇ ਪੰਜਾਬ ਦੇ ਯੂਥ ਐਕਟਰ ਨੇ ਬਾਲੀਵੁੱਡ ਇੰਡਸਟਰੀ ਦੇ ਵੀ ਉਹਨਾਂ ਦਾ ਵੀ ਇਹੀ ਕਹਿਣਾ ਹੈਗਾ ਵੈ ਕਿ ਅਸੀਂ ਰਣਬੀਰ ਕਪੂਰ ਹੋ ਗਿਆ ਐਨਰਜੀ ਦੇ ਪੱਖੋਂ ਉਹ ਨਾਲ ਹੀ ਨਾਲ ਅਤੇ ਉਹ ਜੇ ਦੂਜੇ ਪਾਸੋਂ ਦੇਖੀਏ ਤਾਂ ਅਮੀਰ ਖਾਨ ਸੋ ਉਹਦੇ ਮੈਂ ਦੇਖ ਰਿਹਾ ਕਿ ਜ਼ਿਆਦਾਤਰ ਦੋ ਜਿਹੜੇ ਨੇ ਟੋਪ 'ਤੇ ਚੱਲ ਰਹੇ ਨੇ ਚੱਲ ਹੀ ਰਹੇ ਹੈਗੇ ਉਹ ਟੋਪ 'ਤੇ ਇਸ ਦੇ ਲਈ ਚੱਲ ਰਹੇ ਹੈ ਕਿਉਂਕਿ ਉਹ ਤੁਸੀਂ ਦੇਖੋ ਕਿ ਕਿੰਨਾ ਆਪਣਾ ਖਿਆਲ ਰੱਖਦੇ ਨੇ ਆਪਣੇ ਯੂਨੋ ਟਾਈਮ 'ਤੇ ਉੱਠਣਾ ਟਾਈਮ 'ਤੇ ਖਾਣਾ ਆਪਣੀ ਸਿਹਤ ਦਾ ਖਿਆਲ ਰੱਖਦੇ ਨੇ ਆਪਣੇ ਹਰ ਚੀਜ਼ ਆਪਣੀ ਫੈਮਿਲੀ ਨੂੰ ਸਾਥ ਲੈ ਕੇ ਚੱਲਦੇ ਆ ਸੋਸ਼ਲ ਕੋਜ਼ਿਸ 'ਚ ਆਪਣਾ ਸਾਥ ਸਾਰਿਆਂ ਸਾਥ ਦਿੰਦੇ ਆ ਅੱਜ ਵੀ ਤੁਹਾਨੂੰ ਦੇਖ ਕੇ ਲੱਗੇਗਾ ਨਹੀਂ ਕਿ ਆਮਿਰ ਖਾਨ ਜੋ ਹੈ ਪੰਜਾਬ ਦੇ ਉੱਪਰ ਹੈਗੇ ਉਹ ਜਵਾਨ ਮੁੰਡੇ ਲੱਗਦੇ ਨਾ ਤਾਂ ਉਹ ਫਿਰ 25 ਸਾਲ ਤੋਂ ਕੰਮ ਕਰ ਰਹੇ ਆ ਉਹਨਾਂ ਨੂੰ ਪਤਾ ਕਿੱਦਾਂ ਸਰਵਾਈਵ ਕਰਨਾ ਹੈ ਉਹ ਖਿਲਾੜੀ ਨੂੰ ਬਿਲਕੁਲ ਉਹਨਾਂ ਦਾ ਵੀ ਇੱਥੇ ਜਦੋਂ ਦੰਗਲ ਵਾਸਤੇ ਆਇਆ ਸੀ ਮੈਂ ਉਸ ਟਾਈਮ ਉਹਨਾਂ ਦਾ ਵੀ ਇੰਟਰਵਿਊ ਕੀਤਾ ਸੀ ਜਦੋਂ ਮੋਟੇ ਹੋਏ ਸੀ ਮੈਂ ਉਦੋਂ ਵੀ ਕੀਤਾ ਜਦੋਂ ਪਤਲੇ ਹੋਏ ਸੀ ਮੈਂ ਫਿਰ ਕੀਤਾ ਸੀਗਾ ਸੋ ਦੋਨਾਂ ਟਾਈਮ ਉਹਨਾਂ ਨੇ ਕਾਫੀ ਦੱਸਿਆ ਸੀਗਾ ਕਿੱਦਾਂ ਉਹ ਪਤਲੇ ਹੋਏ ਸਾਰੀ ਗੱਲਾਂ ਕਾਫੀ 2 ਘੰਟੇ ਤਾਂ ਮੈਨੂੰ ਹੁਣ ਮੌਕਾ ਮਿਲਿਆ ਉਹਨਾਂ ਦੇ ਨਾਲ ਬਿਲਕੁਲ ਬੈਠਣ ਦਾ 2 ਘੰਟੇ ਦਾ ਅਸੀਂ ਕੰਟੀਨਿਊ ਬੈਠੇ ਰਹੇ ਸੀ ਉਸ ਟਾਈਮ ਸੋ ਮੈਨੂੰ ਬਹੁਤ ਮਜ਼ਾ ਆਇਆ ਉਹਦੇ ਨਾਲ ਹੀ ਅਤੇ ਆਪਾਂ ਅਕਸ਼ੇ ਕੁਮਾਰ ਜੀ ਤੁਸੀਂ ਉਸ ਤਰ੍ਹਾਂ ਨਾਲ ਕਿਸੇ ਕਿਹਾ ਬਿਕੋਜ਼ ਤੁਸੀਂ ਹੁਣ ਗੱਲ ਕਰ ਰਹੇ ਹੋ ਕਿ ਉਹ ਟਾਈਮ 'ਤੇ ਖਾਂਦੇ ਟਾਈਮ 'ਤੇ ਪੀਂਦੇ ਟਾਈਮ 'ਤੇ ਸੌਂਦੇ ਹੈਗੇ ਸੋ ਇਹ ਚੀਜ਼ ਦੇਖਿਆ ਕਹਿੰਦੇ ਇੰਡਸਟਰੀ 'ਤੇ ਸਭ ਤੋਂ ਪਹਿਲਾਂ ਅਕਸ਼ੇ ਕੁਮਾਰ ਜੀ 'ਤੇ ਕਿਹਾ ਜਾਂਦਾ ਕਿ ਉਹ 4 ਵਜੇ ਉੱਠ ਕੇ ਰਨਿੰਗ 'ਤੇ ਚੱਲ ਨਿਕਲ ਜਾਂਦੇ ਹੈਗੇ ਉਹ ਵੀਰੇ ਮੈਂ ਕੀ ਗੱਲ ਸੁਣਾ ਉਹ ਬੜੇ ਕਮਾਲ ਦੇ ਬੰਦੇ ਹੈਗੇ ਉਹਨਾਂ ਦਾ ਮੈਂ ਉਹਨਾਂ ਨਾਲ ਜਿੰਨੀ ਵੀ ਗੱਲ ਕੀਤੀ ਆ ਉਹ 7 ਵਜੇ ਦੇ ਬਾਅਦ ਕੁਛ ਖਾਂਦੇ ਹੀ ਨਹੀਂ 7 ਵਜੇ ਦੇ ਬਾਅਦ ਕੁਛ ਖਾਂਦੇ ਨਹੀਂ ਔਰ 10, 10:30, 11 ਵਜੇ ਸੌ ਜਾਂਦੇ ਆ ਸਵੇਰੇ 4, 4:30 ਉੱਠ ਕੇ ਉਹ ਜੋਗਿੰਗ ਜਾਂਦੇ ਆ ਆਪਣਾ ਯੋਗਾ ਕਰਦੇ ਆ ਬਾਕੀ ਸਾਰੇ ਉਹਨਾਂ ਦੀ ਕੋਈ ਵੀ ਜੋ ਮੀਟਿੰਗ ਹੁੰਦੀ ਹੈ ਨਾ ਮੇਰੇ ਕੁਛ ਦੋਸਤ ਨੂੰ ਸੁਣਾਉਂਦੇ ਨੇ ਮੈਨੂੰ ਕਿ ਉਹਨਾਂ ਨਾਲ ਕੋਈ ਤੁਸੀਂ ਅਗਰ ਫਿਲਮ ਦੀ ਨਰੇਸ਼ਨ ਦੇਣੀ ਹੈ ਤਾਂ ਸਵੇਰੇ 4:30, 5 ਵਜੇ ਬੁਲਾਉਂਦੇ ਉਹਨਾਂ ਅਤੇ ਹੁਣ ਬਹੁਤ ਡਿਸਿਪਲਿਨ ਲਾਈਫ ਹੈ ਬਹੁਤ ਸਿੰਪਲ ਜੀਣਾ ਪਸੰਦ ਕਰਦੇ ਔਰ ਸਭ ਤੋਂ ਅੱਛੀ ਗੱਲ ਕਿ ਅਕਸ਼ੇ ਭਾਅ ਜੀ ਦੀ ਕਿ ਉਹ ਡਾਊਨ ਬਹੁਤ ਡਾਊਨ ਟੂ ਅਰਥ ਹੈ ਤੁਸੀਂ ਉਹਨਾਂ ਨਾਲ ਬੈਠੋਗੇ ਤੁਹਾਨੂੰ ਲੱਗ 1 ਮਿੰਟ ਨਾਲ ਲੱਗੇਗਾ ਨਹੀਂ ਉਹ ਐਡੇ ਵੱਡੇ ਆਦਮੀ ਉਹ ਕਿੱਡੇ ਵੱਡੇ ਆਦਮੀ ਨੇ ਕਿੱਡੇ ਵੱਡੇ ਸੁਪਰ ਸਟਾਰ ਨੇ ਔਰ ਉਹਨਾਂ ਨੂੰ ਮੈਂ ਕੰਗਰੈਚੁਲੇਸ਼ਨ ਵੀ ਬੋਲਣਾ ਚਾਹਾਂਗਾ ਉਹਨਾਂ ਨੇ ਕੱਲ੍ਹ ਨੈਸ਼ਨਲ ਅਵਾਰਡ ਜਿੱਤ ਲਿੱਤਾ ਹੈ ਨਾ ਇਹ ਬਹੁਤ ਵੱਡੀ ਗੱਲ ਹੈ ਔਰ ਐਂਡ ਜਿਸ ਤਰ੍ਹਾਂ ਦੇ ਫਿਲਮਾਂ ਉਹ ਕਰਦੇ ਪਏ ਨੇ ਇਸ ਵੇਲੇ ਕਮਾਲ ਕਮਾਲ ਔਰ ਸਪੋਰਟ ਕਰਦੇ ਪਏ ਨੇ ਨਏ ਫਿਲਮ ਮੇਕਰ ਨੂੰ ਅੱਛੇ ਰਾਈਟਰਸ ਨੂੰ ਐਂਡ ਅਮੇਜ਼ਿੰਗ ਬਿਲਕੁਲ ਜੀ ਬਿਲਕੁਲ ਮੈਂ ਇੱਥੇ ਪੀ ਬੀ ਐਨ ਦੇ ਦਰਸ਼ਕਾਂ ਦੇ ਵੱਲੋਂ ਅਕਸ਼ੇ ਭਾਅ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦੇਣੀ ਚਾਹਾਂਗਾ ਕਿਉਂਕਿ ਬੰਦੀ ਵੀ ਹੈ ਕਿਉਂ ਨਹੀਂ ਬੰਦੀ ਹੈ ਬਹੁਤ ਇੰਨਾ ਟੈਲੈਂਟ ਉਹਨਾਂ ਦਾ ਹੈਗਾ ਇਹਨੇ ਰੋਲ ਕੀਤਾ ਸਪੈਸ਼ਲੀ ਪੰਜਾਬ ਨੂੰ ਲੈ ਕੇ ਉਹਨਾਂ ਨੇ ਕਾਫੀ ਫਿਲਮਾਂ ਵੀ ਕੀਤੀਆਂ ਨੇ ਅਤੇ ਹਰ ਪੰਜਾਬੀ ਦੇ ਵਿੱਚ ਉਹ ਵੱਜਦੇ ਵੀ ਹੈ ਬਿਲਕੁਲ ਵੱਜਦੇ ਆ ਉਹਨਾਂ ਦੀ ਹਰ ਫਿਲਮ 'ਚ ਤੁਹਾਨੂੰ ਕੋਈ ਨਾ ਕੋਈ ਅੱਜ ਕੱਲ੍ਹ ਪਿਛਲੇ 4-5 ਸਾਲ ਤੋਂ ਜਿੰਨੀ ਜਿੱਦਾਂ ਵੀ ਫਿਲਮਾਂ ਕਰਦੇ ਪਏ ਨੇ ਏਅਰਲਿਫਟ ਹੋ ਗਈ ਜਾਂ ਰੁਸਤਮ ਹੋ ਗਈ ਜਾਂ ਬੇਬੀ ਹੋ ਗਈ ਹੋਲੀਡੇ ਹੋ ਗਈ ਕੋਈ ਵੀ ਫਿਲਮ ਆਪ ਓ ਮਾਈ ਗੋਡ ਉਠਾ ਲਓ ਤੁਸੀਂ ਹੁਣ ਜੋਲੀ ਉਠਾ ਲਓ ਕੋਈ ਨਾ ਕੋਈ ਸੋਸ਼ਲ ਕੋਜ਼ ਕਿਸੇ ਨਾ ਕਿਸੇ ਤਰ੍ਹਾਂ ਦਾ ਕੁਛ ਮੈਸੇਜ ਤੁਹਾਨੂੰ ਦੇਣਾ ਚਾਹੁੰਦੇ ਨੇ ਤਾਂ ਕਿ ਇੰਟਰਟੇਨਮੈਂਟ ਵੀ ਹੈ ਹਸਾਉਂਦੇ ਵੀ ਹਨ ਤੁਹਾਨੂੰ ਰੁਲਾਉਂਦੇ ਵੀ ਹਨ ਅਤੇ ਉਹਦੇ ਬਾਅਦ ਤੁਹਾਨੂੰ ਮਤਲਬ ਕੋਈ ਮੈਸੇਜ ਵੀ ਦਿੰਦੇ ਪਏ ਨੇ ਅਤੇ ਮੈਨੂੰ ਲੱਗਦਾ ਕਿ ਇਸ ਤੋਂ ਵੱਡਾ ਕੰਮ ਕੀ ਹੋ ਸਕਦਾ ਕਮਾਲ ਦੀ ਚੀਜ਼ ਕਰਦੇ ਪਏ ਨੇ ਜੇ ਭਾਅ ਜੀ ਆਪਾਂ ਗੱਲ ਕਰੀਏ ਤੁਹਾਡੀ ਤਾਂ ਹੁਣ 2017 ਤੁਹਾਡੇ ਅਪਕਮਿੰਗ ਪ੍ਰੋਜੈਕਟਸ ਕੀ ਨੇ ਮੇਰੇ 2-3 ਫਿਲਮਾਂ ਆ ਰਹੀਆਂ ਮੇਰੀਆਂ ਬਟ ਉਹ ਇੰਡੀਪੈਂਡੈਂਟ ਫਿਲਮਾਂ ਹੈਗੀਆਂ ਜੀ ਇੰਡੀਪੈਂਡੈਂਟ ਫਿਲਮਾਂ ਮਤਲਬ ਕਿ ਉਹਦੇ 'ਚ ਮੈਂ ਹੀਰੋ ਹੈ ਇੱਕ ਫਿਲਮ ਆ ਰਹੀ ਹੈ ਮੇਰੀ ਸ਼ਿਕਾਰਾ ਕਰਕੇ ਇੱਕ ਫਿਲਮ ਆ ਰਹੀ ਹੈ ਮੇਰੀ ਰਿਕਰੈਂਸ ਉਹ ਕਮਾਲ ਦੀ ਫਿਲਮ ਹੈ ਉਹਦੇ 'ਚ ਮੈਂ ਇੱਕ ਡਾਕਟਰ ਦਾ ਰੋਲ ਪਲੇ ਕਰਦਾ ਪਿਆ ਮੈਂ ਬਿਲਕੁਲ ਓਪੋਜ਼ਿਟ ਰੋਲ ਹੈ ਡਾਕਟਰ ਦਾ ਰੋਲ ਪਲੇ ਕਰਦਾ ਪਿਆ ਜੋ ਆਪਣੀ ਲਾਈਫ 'ਚ ਇਜ਼ ਗੋਇੰਗ ਬੈਕ ਇਨ ਟਾਈਮ ਲਾਈਕ ਉਹਦੀ ਲਾਈਫ 'ਚ ਦਿਨ ਸ਼ੁਰੂ ਹੁੰਦਾ ਜਿੱਦਾਂ 8 ਅਪ੍ਰੈਲ ਉਹਦੇ ਬਾਅਦ 7 ਅਪ੍ਰੈਲ 6 ਅਪ੍ਰੈਲ ਹੀ ਇਜ਼ ਗੋਇੰਗ ਬੈਕ ਇਨ ਟਾਈਮ ਉਹਦੇ ਨਾਲ ਉਹਨਾਂ ਨੂੰ ਉਸਨੂੰ ਐਮਨੀਸ਼ੀਆ ਹੈ ਜਿੱਦਾਂ ਗਜਨੀ 'ਚ ਆਮਿਰ ਖਾਨ ਨੂੰ ਸੀ ਉਹ ਗੱਲਾਂ ਭੁੱਲ ਜਾਂਦਾ ਅਤੇ ਕਮਾਲ ਦੀ ਸਕ੍ਰਿਪਟ ਹੈ ਅਤੇ ਉਹ ਫਿਲਮ ਫੈਸਟੀਵਲ ਵਾਸਤੇ ਜਾ ਰਹੀ ਹੈ ਫਿਲਮ ਦ ਰਿਕਰੈਂਸ ਦੂਸਰੀ ਜਿਹੜੀ ਸ਼ਿਕਾਰ ਹੈ ਬੜੀ ਕਮਾਲ ਦੀ ਫਿਲਮ ਹੈ ਉਸਨੂੰ ਮੇਰਾ ਉਸਨੂੰ ਬਣਾਇਆ ਨਿਖਿਲ ਅਲੱਗ ਕਰ ਨਾਮ ਮੁੰਡੇ ਦਾ ਡਾਇਰੈਕਟਰ ਦਾ ਉਹਨੇ ਪਹਿਲੀ ਫਿਲਮ ਬਣਾਈ ਸੀ ਮਾਇਆ ਟੇਪ ਨਵਾਜ਼ੁਦੀਨ ਨਾਲ ਉਹ ਕਿਸੇ ਕਾਰਨ ਰਿਲੀਜ਼ ਨਹੀਂ ਹੋ ਪਾਈ ਅਤੇ ਦੂਸਰੀ ਫਿਲਮ ਜਿਹੜੀ ਉਹ ਬਣਾਈ ਹੈ ਜਿਹੜੀ ਸ਼ਿਕਾਰ ਆ ਉਹਦੇ 'ਚ ਮੈਂ ਹੈਗਾ ਈਰਾ ਦੁਬੇ ਐਕਟਰੈਸ ਹੈ ਉਹ ਹੈ ਤਾਂ ਉਹ ਵੀ ਕਮਾਲ ਦੀ ਸਕ੍ਰਿਪਟ ਹੈ ਉਹ ਵੀ ਫੈਸਟੀਵਲ ਵਾਸਤੇ ਜਾ ਰਹੀ ਹੈ ਇਹ ਮੇਰਾ ਪ੍ਰੋਜੈਕਟ ਹੈ ਮੇਰਾ ਇੱਕ ਔਰ ਇੱਕ ਥੀਏਟਰ ਦਾ ਮੈਂ ਬੜਾ ਥੀਏਟਰ ਕਰਨਾ ਮੈਂ ਪਲੇਸ ਕਾਫੀ ਕਰਨਾ ਪਸੰਦ ਕਰਨਾ ਮੈਂ ਮੇਰਾ ਪਿਛਲੇ ਸਾਲ ਇੱਕ ਪਲੇਅ ਚੱਲਦਾ ਪਿਆ ਸੀ ਵਿਜ਼ਡਮ ਡਾਇਰੈਕਟਡ ਬਾਏ ਜੈਫ ਗੋਲਬਰਗ ਅਮੈਰੀਕਨ ਡਾਇਰੈਕਟਰ ਹੈ ਫਿਲਮ ਮੇਕਰ ਵੀ ਹੈ ਔਰ ਬੋਂਬੇ ਐਕਟਿੰਗ ਵੀ ਸਿਖਾਉਂਦਾ ਉਹ ਮੈਥਰ ਐਕਟਿੰਗ ਦਾ ਅਗਰ ਤੁਸੀਂ ਸੁਣਿਆ ਹੈਗਾ ਤਾਂ ਮੈਥਰ ਐਕਟਿੰਗ ਸਿਖਾਉਂਦਾ ਪਹਿਲੇ ਉਹ ਲੀ ਸਟਾਸਬਰਗ ਜਿਹੜਾ ਨਿਊਯਾਰਕ 'ਚ ਹੈ ਉੱਥੇ ਪੜ੍ਹਾਉਂਦਾ ਸੀ ਅਤੇ ਬੋਂਬੇ 'ਚ ਉਹਦੇ ਨਾਲ ਮੈਂ ਕਾਫੀ ਥੀਏਟਰ ਕੀਤਾ ਪਹਿਲਾ ਪਲੇਅ ਉਹਦੇ ਨਾਲ ਕੀਤਾ ਵਿਜ਼ਡਮ ਜਿਹ 'ਚ ਮੈਂ ਸੁਪਰ ਸਟਾਰ ਪਲੇਅ ਕਰਨਾ ਮੈਂ ਅਰਜੁਨ ਚੋਪੜਾ ਉਹਦੇ ਬਾਅਦ ਦੂਸਰਾ ਪਲੇਅ ਮੈਂ ਕੀਤਾ ਇਹ ਸਰ ਨਾਲ ਬਰਫ ਤੋ ਅੱਜ ਸ਼ਾਮ ਨੂੰ ਵੇਖ ਲਓਗੇ ਕਿਸ ਤਰ੍ਹਾਂ ਦਾ ਇੱਕ ਪਲੇਅ ਔਰ ਕੀਤਾ ਸੀ ਮੈਂ ਉਹਦਾ ਨਾਮ ਮੁਗਲੇ ਆਜ਼ਮ
हाँ बहुत फेमस होया, उसने डायरेक्ट किया फिरोज अब्बास खान ने, और उन्होंने बनाया उस प्ले न बनाया से शाहपुर जी पालन जी जिन्होंने एक्चुअली फिल्म बनाई सी मुगल आजम, वो मैं सलीम का रोल किया मैं वो तो कमाल की टीम सी वो भी, वो मनीष मल्होत्रा ने कॉस्ट्यूम की सी बार सारे टैक्नीशियंस बार दे सी तो वो करता पाया मैं थिएटर काफ़ी करना मैं पसंद कर रहा हाँ थिएटर तो सर मैं कहना कि थिएटर तो करना ही बहुत जरूरी है आज दे टाइम पे बिकॉज थिएटर में कह सको कि ताड़ी स्टडी कितने ना कितने अधूरी हैगी है। मैं लास्ट टाइम हिमानी शिवपुरी से देखता उन्होंने कहा कि मैं फिल्मा जान का शौक नहीं सगा, मैं फिल्मा के अगर रोल मिलते थे तो मैं थिएटर तो ज़्यादा दूर हो ही नहीं पाई, और उन्होंने स्टार्टिंग अपनी दे लो कितों देहरादून तो आके सारी अपना ट्रैवलिंग करके मुंबई के रेलवे कलोनी एक रूम लैके दे लो किन्ने वे स्टार है ने। बिल्कुल बिल्कुल जिंदा कहते सन कि थिएटर जोड़ा है एक्टर का मीडियम है, एक बार नाटक शुरू हो गया तो हो गया, कोई रीटेक नहीं है, कोई वो तुम एक यही कह सकते नहीं दोबारा करने से तो लाइव ऑडियंस है, तो उस वास्ते मैं नहीं कह रहा कि थिएटर करना ज़्यादा मुश्किल हैगा या फिल्म करना ज़्यादा मुश्किल हैगा, वो इस वेरी सब्जेक्टिव, बट ये कि थिएटर से थोड़ा बड़ा मौका मिलता कि बार बार जिदा ये मेरा 28वां शो होएगा था एक साल तो करता पाया, हर प्ले च हर शो च कुछ ना कुछ सीखने को मिलता है ठीक है, और फिल्म च क्या होता एक बार जो किता कर देता वह अपना एक मजा है वह अपना एक चाम है, बट जिदा फिल्म च खास फिल्मों मैं समझता जी वन डे क्रिकेट है मेरे वास्ते, फिल्म वन डे क्रिकेट है और थिएटर जो टेस्ट क्रिकेट है मेरे वास्ते और टीवी T20 तुम ये नहीं कह सकते कि नहीं नहीं बैट्समैन सब अच्छा लगता है ना, हाँ तुम अजिंक्य रहाणे दे उन तो देखा पिछले उन्हें 36 बॉल 40 बॉल जो उन्हें 65 कुछ रन बनाया और टेस्ट मैच भी वो किन्नी स्लो खेलता सो इस अबाउट टैक्नीक, विराट कोहली देख लो तुम तो सेम विद एक्टर्स यू नो जिन्हें भी एक्टर है जिंजा सौरभ सर वेख लो तुम जॉली एल बी टू उन्होंने कमाल दे स्टेज पर खड़ा कर दो उन्होंने तुम फिल्म से खड़ा कर दो उन्होंने टीवी करवा लो उन्होंने लिखा लो डायरेक्ट करवा लो ही इज वन मैन आर्मी ही इज अमेजिंग अमेजिंग उन्होंने तो शुरुआत की थोड़े पहले कि जिस तरह मैं दस्या उन्होंने स्टार्टिंग भी अपनी थिएटर तो ही की किसी टाइम थिएटर देखने जाते तो कितने उस तो बाद देख के कहते नहीं यार मेरे को तो यही करना है, दैन उस बाद थिएटर शुरू किया थिएटर तो बाद मूवीज आए तो अच्छ देख लो हर बंदा वर्ल्ड जानता उन्होंने कि सौरभ शुक्ला जी कौन है। बिल्कुल कमाल दे एक्टर है और उस तो भी बड़ी गल है कि वो हमेशा कुछ ना कुछ करते रहते हैं कुछ ना कुछ, मैं जब भी उनके घर जाना मैं देखा कि हमेशा अपने उन्होंने उनका फ्लैट जो दो फ्लैट ने एक फ्लैट थले एक दूसरा फ्लैट ऊपर ऊपर का फ्लैट है पूरा उन्होंने ऑफिस बना रखा है, जब भी जाओ उत्थे वो कुछ ना कुछ कर रहे होंगे या कोई फिल्म देख रहे होंगे या कोई नैटफ्लिक्स से या कुछ पढ़ रहे होंगे या कुछ ना कुछ क्रिएट करते रहते हैं, सो ही इज वेरी क्रिएटिव गाय घट पैसे मैं समझा नहीं कुछ लाइक जिमें अपना शुक्ला सर का ही कहना सगा कि जो असं थिएटर शुरू किया कि उस टाइम मैं होंगे कि घट पैसों के थिएटर सेगा वो सब तो वधिया होंगे बिकॉज मैं अक्सर अपने फ्रेंड्स को कहते रहते थे कि असं मूवी बनावे फिल्म बनावे फिल्म बनावे, सो जो कि वो कर नहीं पा रहे थे उस टाइम तो उन्होंने फ्रेंड ने ही कहा कि तुम इदा करो कि आप थिएटर ज्वाइन कर लेते हैं तो जिंद चार्जिस मैंने नहीं होंगे सू सारा कुछ करने का एक मौका मिलेगा कि असं उत्तर म्यूजिक भी कर सकते लाइटिंग भी कर सकते हैं, सो जो जो साडा अनुभव है सारा कुछ उत्तर वही कहता पाया मैं कि थिएटर जो है ना वो एक प्लेटफॉर्म है एक प्लेग्राउंड है थोड़े वास्ते तुसी एक्सपेरिमेंट कर सकते हो उत्थे चार पांच दोस्त मिल के थानू उहदे वास्ते सिर्फ पैशन चाहिए है पैशन चाहिए है, कई सारे लोग है जो ऑफिस जाते हैं रात में आके आप थिएटर करते हैं शाम को थिएटर करते हैं, सौरभ सर ये जो बर्फ जहाँ किदा तैयार किया बर्फ शो जल्ले असी प्रिपरेशन कर रहे थे 1.5 महीना तो उस वेले सर दी शूटिंग चल रही थी जगह जासूस की सवेरे 6 बजे 6 तो लैके 8:30 तक 9 बजे तक असी रिहर्सल करते सवेरे तो सवेरे रिहर्सल करके बाद बाद 9 बजे सर 9 सादिया कुछ टीवी शो करती पई सी उन्होंने अपने सैट पर जाना सर कुछ करते पे उन्होंने फिल्म से जगह जासूस फिल्म सिटी जाना होंगे और मैं भी कुछ कर रहा तो इस तरह से असी थिएटर किया थिएटर जोड़ा पैशन वास्ते ज़्यादा थोड़ा पैशन ज़्यादा चाहिए वो वास्ते करने वास्ते, सो थोड़ा भाजी गल करिए हॉबीज की चीज़ें करने की शौक है
ਮੈਨੂੰ ਘੁੰਮਣ ਦਾ ਬੜਾ ਸ਼ੌਕ ਹੈਗਾ, ਮੈਂ ਪਸੰਦ ਕਰਨਾ, ਮੈਨੂੰ ਅੱਛਾ ਲੱਗਦਾ। ਮੈਂ ਜਦ ਬਾਹਰ ਜਾਂਦਾ, ਮੈਂ ਲੋਕਾਂ ਨਾਲ ਮਿਲਣਾ, ਉਹਨਾਂ ਨਾਲ ਗੱਲ ਕਰਨਾ, ਉਹਨਾਂ ਦੀ ਉਹਦੀ ਜਰਨੀ। ਜਿਵੇਂ ਤੁਹਾਡੇ ਨਾਲ ਮਿਲਿਆ, ਮੈਂ ਤੁਹਾਨੂੰ ਪੁੱਛਾਂ ਕਿ ਤੁਸੀਂ ਕੁਦ ਕਿੱਥੇ ਤੋਂ ਹੋ, ਤੁਸੀਂ ਕੀ ਕੀਤਾ ਹੈ, ਤੁਹਾਡਾ ਇੱਥੇ ਤੱਕ ਕਿੱਦਾਂ ਪੁੱਜੇ, ਤੁਹਾਡੀ ਆਪਣੀ ਜਰਨੀ ਹੈ। ਔਰ ਮੈਨੂੰ ਲੱਗਦਾ ਕਿ ਹਰ ਇਨਸਾਨ ਹੈ ਨਾ, ਜੋ ਜੇ ਤੁਸੀਂ ਹੋ, ਭਾਜੀ ਹੈ ਨਾ, ਉਹ ਕੈਮਰੇ ਦੇ ਪਿੱਛੇ ਨਾ, ਹਰ ਕਿਸੇ ਦੀ ਜੋ ਲਾਈਫ ਹੈ ਉਹ ਆਪਣੀ ਲਾਈਫ ਦਾ ਹੀਰੋ ਹੈ। ਅਗਰ ਆਪਣੀ ਲਾਈਫ ਦਾ ਕਿਸੇ ਨਾ ਬੰਦਾ ਵੀ, ਇੱਥੇ ਜਿਹੜੇ ਵੇਟਰ ਕੰਮ ਕਰਦੇ ਪਏ ਹੈ, ਹੈ ਨਾ, ਉਹਦੀ ਆਪਣੀ ਇੱਕ ਜਰਨੀ ਹੈ, ਉਹਦੀ ਆਪਣੀ ਇੱਕ ਡੈਸਟਨੀ ਹੈ, ਉਹ ਆਪਣੀ ਲਾਈਫ ਦਾ ਹੀਰੋ ਹੈ। ਪਰ ਉਹਦੀ ਫਿਲਮ, ਉਹਦੀ ਲਾਈਫ 'ਚ ਵੀ ਬਹੁਤ ਸਾਰੇ ਇੰਸੀਡੈਂਟ, ਅੱਛੇ ਬੁਰੇ ਚੀਜ਼ਾਂ, ਉਸ ਤੋਂ ਤੁਸੀਂ ਸਿੱਖ ਸਕਦੇ ਹੋ। ਔਰ ਐਜ਼ ਐਨ ਐਕਟਰ ਇਹ ਬੜਾ ਇੰਪੋਰਟੈਂਟ ਹੈਗਾ ਕਿ ਤੁਸੀਂ ਲੋਕਾਂ ਨਾਲ ਗੱਲ ਕਰੋ, ਉਹਨਾਂ ਦੇ ਬਾਰੇ ਜਾਣੋ, ਉਹਨਾਂ ਨੂੰ ਕਿਸ ਚੀਜ਼ ਨੇ ਉਹਨਾਂ ਨੂੰ ਇੰਸਪਾਇਰ ਕੀਤਾ ਇਹ ਬਣਨ ਲਈ, ਕਿ ਕਿਹੜੇ ਮੌਕੇ ਮਿਲੇ ਔਰ ਉਹਦੀ ਲਾਈਫ 'ਚ ਕੀ ਕੱਟਿਆ ਹੈਗਾ। ਤਾਂ ਅੱਛਾ ਲੱਗਦਾ ਲੋਕਾਂ ਨਾਲ, ਨਵੇਂ ਨਵੇਂ ਲੋਕਾਂ ਨਾਲ ਮਿਲਣਾ, ਨਵੀਂ ਨਵੀਂ ਜਗ੍ਹਾ ਜਾਣਾ। ਮੈਨੂੰ ਫਿਲਮਾਂ ਦੇਖਣ ਦਾ ਬੜਾ ਸ਼ੌਕ ਹੈਗਾ। ਫਿਲਮਾਂ ਕਿਸੇ ਵੀ ਤਰ੍ਹਾਂ ਦੀ ਫਿਲਮਾਂ ਹੋਣ, ਹਿੰਦੀ ਹੋਣ, ਇੰਗਲਿਸ਼ ਹੋਣ, ਇਰਾਨੀਅਨ ਹੋਣ, ਕਿਸੇ ਕੋਈ ਵੀ ਲੈਂਗੁਏਜ ਦੀ ਫਿਲਮਾਂ ਹੋਣ, ਫਿਲਮਾਂ ਨੂੰ ਵੇਖਣ ਦਾ, ਕੁਛ ਨਵੀਆਂ ਕਹਾਣੀਆਂ ਪੜ੍ਹਨ ਦਾ, ਪੁਰਾਣੇ ਕਵਿਤਾਵਾਂ ਪੜ੍ਹਨ ਦਾ ਮੈਨੂੰ ਬੜਾ ਸ਼ੌਕ ਹੈਗਾ। ਤਾਂ ਬਸ ਇਸੇ ਤਰ੍ਹਾਂ ਦਾ ਸ਼ੌਕ ਹੈਗਾ। ਬਾਈਕ, ਮੈਨੂੰ ਬਾਈਕ ਰਾਈਡਿੰਗ ਦਾ, ਬਾਈਕ ਲੈ ਕੇ ਮੈਂ ਨਿਕਲ ਜਾਂਦਾ, ਮੈਂ ਟਰੈਵਲਿੰਗ ਔਨ ਬਾਈਕ, ਰਾਤ ਨੂੰ ਬਾਈਕ ਲੈ ਕੇ ਨਿਕਲਣਾ ਮੈਨੂੰ ਬੜਾ ਬੜਾ ਅੱਛਾ ਲੱਗਦਾ ਮੈਨੂੰ। ਭਾਜੀ ਸੌਂਗ ਵੀ ਸੁਣਦੇ ਹੋ ਤੁਸੀਂ? ਫਿਰ ਕੁਝ ਲਾਈਨ ਸੁਣਾ ਦਿਓ, ਪੰਜਾਬੀ ਹਿੰਦੀ। ਪੰਜਾਬੀ ਹਿੰਦੀ ਫੇਵਰੇਟ ਹੋਵੇ ਨੂੰ? ਮੇਰਾ ਫੇਵਰੇਟ, ਬੜੀ ਮੁਸ਼ਕਿਲ ਹੈ ਖੋਇਆ ਮੇਰਾ ਦਿਲ ਹੈ, ਕੋਈ ਇਸ ਢੂੰਢ ਕੇ ਲਾਏ ਨਾ, ਜਾ ਕੇ ਕਹਾਂ ਮੈਂ ਰਪਟ ਲਿਖਾਂ, ਕੋਈ ਬਤਲਾਏ ਨਾ, ਮੈਂ ਰੋਂ ਜਾਂ ਹੱਸੂੰ, ਕਰੂੰ ਮੈਂ ਕਿਆ ਕਰੂੰ। ਵਾਹ ਜੀ ਵਾਹ, ਵਾਹ ਜੀ ਵਾਹ। ਅੱਛਾ ਭਾਅ ਜੀ, ਤੁਸੀਂ ਇੱਕ ਡਾਇਲੋਗ ਵੀ ਬਹੁਤ ਜ਼ਿਆਦਾ ਬੋਲਦੇ ਹੋ, ਮੈਂ ਤੁਮਸੇ ਵੀ ਪਿਆਰ ਕਰਤਾ ਹੂੰ, ਤੁਮਸੇ ਵੀ ਪਿਆਰ ਕਰਤਾ ਹੂੰ। ਨਹੀਂ ਨਹੀਂ, ਉਹ ਡਾਇਲੋਗ ਨਹੀਂ ਯਾਰ, ਕੋਈ ਉਹ ਡਾਇਲੋਗ ਬੋਲਦੇ। ਮੈਂ ਤੁਹਾਨੂੰ ਇੱਕ ਕੰਮ ਕਰਦਾ, ਮੈਂ ਤੁਹਾਨੂੰ ਮੈਨੂੰ ਇੱਕ ਡਾਇਲੋਗ ਜਿਹੜਾ ਜੌਲੀ ਦਾ ਡਾਇਲੋਗ ਆ, ਉਹ ਕਸ਼ਮੀਰੀ 'ਚ ਬੋਲਦਾ, ਉਹ ਮੈਂ ਤੁਹਾਨੂੰ ਸੁਣਾ ਦਿੰਦਾ। ਉਹ ਕਹਿੰਦਾ ਕਿ ਵਾਈਨ ਤੇ ਵਾਈਨ ਪੋਸ, ਕਿਆਮਤ ਕੇ ਦੁਆ ਕੁਛ ਬੁੱਧ ਖੁਦਾਇਸ, ਵਾਰੀਆ ਬੇਗੁਨਾ ਮੂੰਹ ਚਾਂਸਿਤ। ਤੋ ਇਹ ਡਾਇਲੋਗ ਮੈਂ ਜੌਲੀ ਵਾਲੇ ਬੀਟੂ ਮੈਂ ਬੋਲਤਾ ਹੂੰ, ਇਹ ਡਾਇਲੋਗ ਮੁਝੇ ਬਹੁਤ ਪਸੰਦ ਹੈ, ਕਿਉਂਕਿ ਮੈਂ ਮੁਝੇ ਕਸ਼ਮੀਰੀ ਬਿਲਕੁਲ ਨਹੀਂ ਆਤੀ ਹੈ। ਤੋ ਸੁਭਾਸ਼ ਸਰ ਨੇ ਮੁਝੇ ਕਹਾ ਤਾ ਕੁਛ ਕਸ਼ਮੀਰੀ ਮੈਂ ਦੋ ਚਾਰ ਲਾਈਨੇ ਬੋਲ ਦੇਣਾ, ਤੂੰ ਡਾਂਟ ਰਿਹਾ ਉਸਕੋ, ਤੂੰ ਬੋਲ ਰਿਹਾ ਕਿ ਅਬ ਤੋ ਸੱਚ ਬੋਲ ਦੇ, ਤੇਰੀ ਵਜ੍ਹਾ ਸੇ ਕਿਤਨੇ ਸਾਰੇ ਲੋਕ ਮਰ ਗਏ, ਤੂੰ ਵਾਪਿਸ ਜਾ ਕੇ ਖੁਦਾ ਕੋ ਕਿਆ ਜਵਾਬ ਦੇਗਾ, ਵਾਈਨ ਤੋ ਵਾਈਨ ਪੋਜ਼, ਅਬ ਤੋ ਸੱਚ ਬੋਲ। ਤੋ ਉਹ ਡਾਇਲੋਗ ਮੁਝੇ ਬਹੁਤ ਅੱਛਾ ਲੱਗਦਾ, ਸਭ ਲੋਕ ਬੋਲਤੇ ਹੈ ਤੋ ਉਹ ਮੈਂ ਬੋਲ ਸਕਦਾ ਹੂੰ। ਸੋ ਭਾਅ ਜੀ ਗੱਲ ਕਰੀਏ, ਤੁਸੀਂ ਲੁਧਿਆਣਾ, ਤੁਹਾਡਾ ਪਲੇ ਵੀ, ਪਲੇ ਦੇ ਵਿੱਚ ਕੀ ਕਿਰਦਾਰ ਤੁਹਾਡਾ ਹੈਗਾ, ਕਿ ਟਾਈਮਿੰਗ ਕੀ ਹੈ, ਤੁਹਾਡੇ ਨਾਲ ਕੌਣ ਕੌਣ ਹੈਗਾ? ਇਹਦੇ 'ਚ ਮੈਂ ਪਲੇ ਕਰਦਾ ਪਿਆ ਕਸ਼ਮੀਰੀ ਬੰਦਾ ਗੁਲਾਮ ਰਸੂਲ, ਜੋ ਟੈਕਸੀ ਡਰਾਈਵਰ ਚਲਾਉਂਦਾ ਹੈਗਾ, ਬੜਾ ਗਰੀਬ ਕਰਦਾ, ਔਰ ਉਹ ਆਪਣੀ ਵਾਈਫ ਨਾਲ, ਆਪਣੀ ਮਿਸਿਜ਼ ਨਾਲ, ਨਫੀਸਾ ਨਾਲ ਰਹਿੰਦਾ ਹੈਗਾ ਇੱਕ ਗ੍ਰਾਂਚ ਰਹਿੰਦਾ ਹੈਗਾ, ਜਿੱਥੇ ਔਰ ਕੋਈ ਘਰ ਨਹੀਂ ਹੈਗਾ, ਉੱਥੇ ਇਕੱਲਾ ਰਹਿੰਦਾ ਹੈਗਾ। ਅਤੇ ਉਹਦਾ ਨਾ ਬੱਚਾ ਜਿਹੜਾ ਬਿਮਾਰ ਪੈ ਗਿਆ, ਉਹ 10-15 ਦਿਨ ਦਾ ਉਹ ਘਰ ਹੀ ਸੀ, ਕਿਉਂਕਿ ਬੀਵੀ ਨੇ ਬੁਰਾ ਹਾਲ ਕੀਤਾ ਕਰ ਰੱਖਿਆ ਹੁੰਦਾ ਕਿ ਬੱਚਾ ਬਿਮਾਰ ਹੈ, ਤੁਸੀਂ ਮੇਰੇ ਕੋਲ ਰਹੋ। ਫਿਰ ਖਾਣ ਦੇ ਲਾਲੇ ਪੈ ਜਾਂਦੇ, ਫਿਰ ਉਸਨੂੰ ਜਾਣਾ ਪੈਂਦਾ ਇੱਥੇ ਆਪਣੇ ਕਸ਼ਮੀਰ, ਉਸ ਦਿਨ ਬੰਬ ਬਲਾਸਟ ਹੋ ਜਾਂਦਾ। ਅਤੇ ਫਿਰ ਉਹਦੀ ਮੁਲਾਕਾਤ ਹੁੰਦੀ ਹੈ ਡਾਕਟਰ ਨਾਲ, ਡਾਕਟਰ ਸਿਧਾਂਤ ਕੌਲ ਨਾਲ। ਉਹ ਸਿਧਾਂਤ ਕੌਲ ਨੂੰ ਕਹਿੰਦਾ ਕਿ ਮੈਂ ਬੜਾ ਗਰੀਬ ਆਦਮੀ ਹਾਂ, ਮੇਰੇ ਖਾਣ ਦੇ ਪੈਸੇ ਨਹੀਂ ਹੋ ਗਏ, ਮੈਂ ਤੁਹਾਨੂੰ ਕਸ਼ਮੀਰ ਦੱਸਣਾ, ਸਸਤੇ 'ਚ ਦੱਸਣਾ, ਤੁਸੀਂ ਮੇਰੇ ਨਾਲ ਚਲੋ, ਉਹਨੂੰ ਦਰਖਾਸਤ ਕਰਦਾ। ਅਤੇ ਡਾਕਟਰ ਵੀ ਮੰਨ ਜਾਂਦਾ, ਕਿਉਂਕਿ ਉਹ ਕਿਸੇ ਕਾਨਫਰੰਸ ਵਾਸਤੇ ਆਇਆ ਹੁੰਦਾ ਸ੍ਰੀਨਗਰ, ਉਹਨੂੰ ਲੱਗਦਾ ਕਿ ਬੰਬ ਬਲਾਸਟ ਹੋ ਗਿਆ, ਹੋਟਲ ਬੈਠ ਕੇ ਕੀ ਕਰਨਾ ਹੈ ਨਾ, ਚਲੋ ਘੁੰਮਣਾ, ਇਹਦੇ ਨਾਲ ਘੁੰਮਣ ਚੱਲਣਾ। ਉਹ ਘੁੰਮਦੇ ਉਸਨੂੰ ਫੋਨ ਆਉਂਦਾ ਰਹਿੰਦਾ ਬਾਰ ਬਾਰ, ਡਾਕਟਰ ਕਹਿੰਦਾ ਫੋਨ ਅਟੈਂਡ ਕਰਕੇ, ਨਹੀਂ ਨਹੀਂ ਉਹ ਮੇਰੀ ਮਿਸਿਜ ਦਾ ਫੋਨ ਆਉਂਦਾ ਪਿਆ, ਕੋਈ ਗੱਲ ਨਹੀਂ ਬਾਅਦ 'ਚ ਕਰਨਾ ਹੈ। ਬਾਅਦ 'ਚ ਫਿਰ ਉਸਨੂੰ ਡਾਕਟਰ ਨੂੰ ਰਿਲਾਈਜ਼ ਹੁੰਦਾ ਕਿ ਬੀਵੀ ਦਾ ਫੋਨ ਬਾਰ ਬਾਰ ਇਸ ਲਈ ਆ ਰਿਹਾ ਕਿਉਂਕਿ ਬੱਚਾ ਬਿਮਾਰ ਹੈ। ਤਾਂ ਡਾਕਟਰ ਕਹਿੰਦਾ ਯਾਰ ਇੱਦਾਂ ਵੀ ਮੈਂ ਹੋਟਲ 'ਚ ਬੈ ਕੇ ਕੀ ਕਰਨਾ, ਚੱਲ ਤੇਰੇ ਨਾਲ ਚੱਲਣਾ, ਮੈਂ ਬੱਚੇ ਨੂੰ ਦੇਖਣਾ, ਮੈਂ ਡਾਕਟਰ ਹਾਂ। ਬੜਾ ਮਨਾ ਕਰਦਾ ਕਿ ਨਹੀਂ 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 ਤੁਸੀਂ ਨਾ ਜਾਓ, ਕਹਿੰਦਾ ਨਹੀਂ ਨਹੀਂ ਮੈਂ ਜਾਂਦਾ, ਮੈਂ ਗੱਡੀ ਕੀਤੀ ਹੈਗੀ, ਮੈਂ ਜਿੱਥੇ ਮਰਜ਼ੀ ਲੈ ਚੱਲਣਾ, ਤੂੰ ਚੱਲ ਮੇਰੇ ਨਾਲ। ਮੈਂ ਉਹ ਲੈ ਜਾਂਦੇ, ਉਹ ਰਸਤਾ ਬੜੀ ਦੂਰ ਹੁੰਦਾ, 2-2.5 ਘੰਟੇ ਲੱਗ ਜਾਂਦੇ ਪੁੱਛਦੇ, ਇਹਦੇ ਰਾਤ ਹੋ ਜਾਂਦੀ ਹੈ, ਰਾਤ ਹੁੰਦੀ, ਡਾਕਟਰ ਨੂੰ ਉੱਥੇ ਜਾ ਕੇ ਪਤਾ ਚੱਲਦਾ ਇੱਥੇ ਕੋਈ ਰਹਿੰਦਾ ਨਹੀਂ ਹੈ। ਉਹ ਜਲੇ ਉੱਥੇ ਘਰ ਜਾਂਦਾ, ਫਿਰ ਅੱਗੇ ਕਹਾਣੀ ਕੀ ਹੁੰਦੀ ਹੈ, ਇਹ ਕਹਾਣੀ ਉਹਦੇ 'ਚ ਮੈਂ ਰੋਲ ਕਰਦਾ ਪਿਆ ਗੁਲਾਮ ਰਸੂਲ ਦਾ, ਸਾਦਿਆ ਸਿੱਦਕੀ ਕਰਦੀ ਪਈ ਮੇਰੀ ਮਿਸਿਜ਼ ਨਫੀਸਾ, ਔਰ ਡਾਕਟਰ ਦਾ ਰੋਲ ਕਰਦੇ ਪਏ ਹੈ ਆਪਣੇ ਸਰਬ ਸ਼ੁਕਲਾ ਸਰ ਜੀ। ਸੋ ਲੁਧਿਆਣਾ ਸੰਸਕ੍ਰਿਤੀ ਸਮਾਗਮ ਇਵੈਂਟ ਕਰਾ ਰਹੇ, ਉਹਨਾਂ ਵਾਸਤੇ ਕੀ ਕਹੋਗੇ ਲੁਧਿਆਣਾ ਸੰਸਕ੍ਰਿਤੀ ਸਮਾਗਮ? ਉਹਨਾਂ ਨੂੰ ਇਹ ਕਹਾਂਗੇ ਕਿ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਨੂੰ ਇੱਥੇ ਬੁਲਾਉਣ ਲਈ, ਔਰ ਬੁਲਾਉਂਦੇ ਰਹੋ, ਥੈਂਕ ਯੂ ਸੋ ਮਚ। ਸੋ ਜ਼ਿਆਦਾ ਨਾ, ਸਾਡੇ ਦੇਸ਼ ਅਤੇ ਵਿਦੇਸ਼ ਦੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ? ਦੇਸ਼ ਅਤੇ ਵਿਦੇਸ਼ ਦੇ ਲੋਕਾਂ ਨੂੰ ਇਹੀ ਕਹਿਣਾ ਚਾਹਵਾਂਗਾ ਕਿ ਆਪਣੀ ਲਾਈਫ ਨੂੰ ਜੀਓ, ਖੁਸ਼ ਰਹੋ, ਜੋ ਵੀ ਹੈ
उन चीज़ों नू एक्सेप्ट करके बी हैप्पी ट्राई टू मेक अदर पीपल हैप्पी एंड जस्ट इंजॉय एवरी मोमेंट ऑफ योर लाइफ. थैंक यू सो मच. थैंक यू भाई. थैंक यू तुम अजना कीमती समा कट के आए साढ़े वास्ते. सो थैंक यू सो मच. माई प्लेजर. थैंक यू सो मच. थैंक यू. सो दोस्तों असं आस करते कि तुहानू साडा इहदा प्रोग्राम बहुत ही वधिया लग्या होणा. अपने शहर की सफाई रखो, अपने माता पिता का ध्यान रखो. कैमरा परसन बी मनजीत दे नाल हरदीप दुआ नू दो इजाजत. सत श्री अकाल.